हेलो, सलाम, नमस्ते, सत श्री अकाल। मैं हाँ मोनी गिल, सत श्री अकाल, नमस्कार, अस्सलाम वालेकुम। मैं हाँ कुलदीप गिल, और तुसी देख रहे हो जस्ट चिल विद मिस्टर मिस्टर एंड एंड मिसेस मिसेस गिल। गिल। ते लो जी, अज तुहानू पता चल ही गया होना साडा टॉपिक की है, क्योंकि इन्ने रंग तुसी साडे पिछे भी देख सकते हो, साडे अगे भी देख सकते हो। ते अज असी कर रहे हैगे जी, सेलिब्रेट कर रहे हैगे होली। होली कर रहे जी। ओ गाना सुना से, मेरे रंग में रंगने वाली परी हो या हो, केड़ी मूवी से? मैंने प्यार किया, हाँ ये सलमान खान दी दा खान दा गाना हैगा, लेकिन एदा होली नाल कोई लेना देना नहीं। बड़ा अजीब जा, अच्छा ये सिर्फ सिंगर अपनी सीगा। सोल दे रंगा दी गल कर रहे हैं, लेकिन असी आज गल कर रहे हैं रंगा दी, जेडे कि साडे सामने पे ने आर्टिफिशियल कलर, ओ गल करदा पिया सलमान खान रूहानियत दी। पर चलो, एनीवेज, रंग ताइयों ते रंग ने, भावा इन अंदर दे इन होण या बाहर दे होण। इन्ने सालों तो इन्नी रूहानियत दी गल कर रहा, ताइयों आज तक बेचारा ब्याह नहीं गया। वेट कर रहे हो किसी राइट पर्सन दी, राइट पर्सन देर इज दी। नो राइट एंड देर इज नो रॉन्ग। राइट लव दे लव दे, बंदा लेफ्ट राइट होके ऊपर निकल जाता है। आई एम जस्ट जोकिंग। एनी वेज, आई एम अ ह्यूज फैन ऑफ सलमान खान। और गल आती है जी होली दी, और होली तो मैनू तो मेरी बचपन यादा ताज़ा हो जाए ने, क्योंकि आई वॉज टॉम कैन एन टॉम बॉय इन माई मेरी गली दे विच। ओ, कोई भी त्यौहार हुंदा सी ते ओ मोनी गिल तो बिना पॉसिबल नहीं हुंदा सी। ते हले भी जेडे साडे नेबर्स ने, जेडे साडे इंडिया दे पड़ोसी असी कहंदे हुंदे सीगे, ते ओ हले भी सानू मिस करदे ने कि असी लोग बेस्ट बेस्ट हर किस्म दा त्यौहार मनांदे सी, भावें होली होवे या दिवाली होवे। सो गाइस, मिस यू अलाट, न्यू दिल्ली मिसिंग यू अलाट। और हमेशा तुसी लोग साडी मेमोरीज हमेशा हमेशा ही रहोगे, क्योंकि जेडे तुहाडे रंग ने ओ साडे रंगां दे नाल इन्ने मिक्स हो गए ने कि ओ विच छुट नहीं सकदे, ओ हमेशा लई नाल जुड़ गए ने। सो थैंक यू फॉर बीइंग अ सच गुड, मैं कहंगी फ्रेंड्स, क्योंकि फ्रेंड्स ही क्या जा सकता ए लव्स, क्योंकि ये ऐसी फ्रेंड एक ऐसी चीज़ हैगी है जिहड़ी कि असी आप बनाने आ। रिश्ते तो सारे उत्तों बन के आंदे आ, चाचा, बिल्कुल सर, ताया, ये कजनस और ये वो, लेकिन फ्रेंड्स ने जिहड़े असी आप चूज़ करते हैं। होर दसो, तुहाडे कहो जे बॉम्बे च तो बड़ी वाइल्ड होली खेडी जाती है मेरे ख्याल, मटकी मटकी वटकी लगा नहीं के। नहीं वो तो वो कुछ होर होंगे। बॉम्बे की जड़ी होली है ना, हाँ। वो वाकई बड़ी कमाल दी है, क्योंकि सोसाइटियाँ च होली खेडी जाती। सोसाइटी उत्थे एक बिल्डिंग या दो बिल्डिंग, जिवें इत्थे असीं कॉन्डो कहने या अपार्टमेंट्स कहने, इंज हाई राइज मिड राइज होंदियां ने। और सब तो पहला जिहड़ा काम होंदा है बॉम्बे होली दा, उस दिन ड्राई डे होंदा है। दैट्स गुड, ड्राई डे दा मतलब है नो कि अल्कोहल, जिन्नी सेल अल्कोहल दी उस दिन होनी ना, किसी होर दिन नहीं होनी। ओ सीरियसली, ओ यस, उत्थे दुकाना फिर कादी ड्राई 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 डे नहीं, कादा बस होया। बस रिलीजियस डे मतलब कि जिन्हें नहीं भी पीनी, कदी सिप नहीं लाया, उन्हें होली वाले दिन जरूर लाना है। नहीं, वैसे तो मैं कहते ने वो तो कि सुनिया हैगा कि जोड़ा कोट के पलांदे है भांग ठंडाई कहंदे ने, या भंग शिव कह शिव का लो, प्रसाद है जी शिव वो। का प्रसाद कह लो। सो वो तो मैं जरूर सुनिया हैगा कि वो होली च, पर असी नहीं कदी दिल्ली दे विच असी नहीं कदी वो सेवन नहीं, किता उहदा। भंग भुंग तो आपां भी कदी पीती नहीं हैगी, लेकिन वो कहते हैं कि उत्थे यस उस दिन सारा कुछ चलता है। साढ़े टाइम तो तदों, अजकल तो रंग शायद अच्छे अच्छे आ गए ने, अरे और उतरते नहीं हुंदे सी, दो यस दो हफ्ते, एक हुंदा सी सिल्वर और गोल्ड ऑयल टाइप दा, पेंट। ओ बॉय, ओ साडे मुंह ही नीले पीले कर दिंदा हुंदा सीगा, और असी दो दो हफ्ते असी साडे कलर नहीं उतरदे हुंदे सीगे उहदे, असी भज जांदी हुंदी सी जदों देखणा कि साडे सुनील दे भैया के हाथ में वो कलर है, ते भज जाणा कि अरे भैया ये कलर मत लगाओ। और कई जगह मैं देखा कि इन्नी डर्टी होली खेलदे हुंदे सी कि चिक्कड़ दे विच नहीं नहीं साढ़े थे गंद मंद चिक्कड़ सब चुक्कड़ लगांदे तो नहीं सीगे। सीगा। सो चिक्कड़ चुक्कड़ भी ला लेंदे सी, लेकिन हुण आई एम ग्लैड कि पिछले बड़े सालों तो हुण इंडिया भी स्मार्ट हुंदा जा रहा है, और वह भी एजुकेटेड हुंदा जा रहा है कि जर्म्स की चीज़ ने, उन्होंने समझ आ गई है। तो अजकल प्लस पानी दी बड़ी सेव कर रहे हैं पानी नू, तो कहंदे ने कि होली ड्राई होली खेडो जी, जिवें आज साडे गुलाल ने। हाँ जी, मैं ऐसे ही खेडन लगे, बस इतने ही पे रहना, इन्होंने कितने नहीं जाना है। नहीं जिन्ना भी रंग असं पिछले स्क्रीन तलाया नहीं हुआ नहीं है, नहीं कुलदीप दे असी सिर च जा पूरा पाना, राइट, असी वेखना एंड कोई तक कोई गल नहीं, कि फिर ये कलर्स जेड़े ने इहदे हिसाब ते बचदे ने या किसी ना किसी दे उत्ते डुलदे आ। सो ये मेरे आपां एंड च वेखना। मेरे कोल भी रंग पिया हैगा, आपां भी देखांगे। ये चलो, शहरां दी तां होली बारे दस्से। यस, अपना बचपन असी बहुत मिस करने हैं, अपने दोस्त यार, ते वो एक अजीब ही माहौल होंदा है। यू आर यंग टीनेजर टाइप होंदे हो, ना तुसी बच्चियां च हो ना तुसी वड्डियां च हो, और बेस्ट टाइम ऑफ दिल लाइफ। करता है कि तुसी भी जिवें सारी दुनिया खा पी रही है तुसी भी करो, लेकिन तुहाडी एज उन्नी नहीं हैगी। सो बेस्ट टाइम होंदा है, तुहाडी छोटे छोटे ग्रुपां दी टोलियां बनियां ने। साढ़े उत्थे ते होली तो पहला गुब्बारे यस, बलून, वाटर वाटर बलून्स, बलून पानी भर भर के असी मारदे होंदे सी, यस, असी बड़े मारे ते ने। असी
ਅਸੀਂ ਤੀਜੀ ਮੰਜ਼ਿਲ ਤੇ ਰਹਿੰਦੇ ਸੀ ਤੇ ਹਾਊ ਇਜ਼ ਯੋਰ ਨਿਸ਼ਾਨਾ ਐਟ ਦੈਟ ਟਾਈਮ ਨਿਸ਼ਾਨਾ ਤੇ ਮੇਰਾ ਬਚਪਨ ਤੋਂ ਬੜਾ ਸੈੱਟ ਹੈ ਇਹ ਮੇਰਾ ਵੀ ਅਸੀਂ ਜਿਹੜਾ ਵੀ ਕੋਈ ਭਈਆ ਨਿਕਲਣਾ ਸਾਈਕਲ ਵਾਲਾ ਰਿਕਸ਼ੇ ਵਾਲਾ ਦੁੱਧ ਵਾਲਾ ਜਾਂ ਕੋਈ ਸਬਜ਼ੀ ਵਬਜ਼ੀ ਵਾਲਾ ਜਾਂ ਕੋਈ ਵੀ ਨਿਕਲ ਰਿਹਾ ਹੁੰਦਾ ਸੀ ਨਾ ਅਤੇ ਗੁਬਾਰਾ ਉਹਨਾਂ ਨੂੰ ਜ਼ਰੂਰ ਮਾਰਦੇ ਹੁੰਦੇ ਸੀ ਅਤੇ ਸਾਡੀ ਗਲੀ ਜਿਹੜੀ ਨੋਟੀ ਗਲੀ ਕਿਹਾ ਜਾਂਦਾ ਸੀ ਕਿ ਇੱਥੋਂ ਦੀ ਕੋਈ ਬਚ ਕੇ ਨਹੀਂ ਜਾਏਗਾ ਅਤੇ ਉਹ ਸਾਰਾ ਮੱਲਾ ਅਸੀਂ ਵੇਟ ਕਰਦੇ ਹੁੰਦੇ ਸੀ ਕਿ ਕੋਈ ਨੰਗੇ ਅਤੇ ਅਸੀਂ ਗੁਬਾਰੇ ਮਾਰੀਏ ਮੇਰਾ ਮੇਰਾ ਨਿਸ਼ਾਨਾ ਕਈ ਵਾਰੀ ਚੁੱਕਿਆ ਇੱਕ ਵਾਰੀ ਹੋਇਆ ਕਿ ਉੱਪਰੋਂ ਮੈਨੂੰ ਕਿਹਾ ਕਿ ਉਹ ਲੇਡੀ ਆ ਰਹੀ ਹੈ ਤੇਰਾ ਬਲੂਨ ਉੱਥੇ ਜਾ ਕੇ ਲੇਡੀ ਨੂੰ ਵੱਜਣਾ ਚਾਹੀਦਾ ਸਿਰ 'ਤੇ ਅਤੇ ਮੈਂ ਆਪਣੇ ਵੱਲੋਂ ਤਾਂ ਬੜਾ ਟਕਾ ਕੇ ਮਾਰਿਆ ਸਮਾਂ ਪਤਾ ਨਹੀਂ ਕੀ ਹੋਇਆ ਲੇਡੀ ਅੱਗੇ ਪਿੱਛੇ ਹੋ ਗਈ ਮੇਰੀ ਮਾਂ ਅੱਗੇ ਆ ਗਈ ਬਲੂਨ ਸਿੱਧਾ ਮੇਰੀ ਬਾਂਹ ਦੇ ਵੱਜਿਆ ਔਰ ਕਰਿਆ ਕਿ ਮੇਰੀ ਮਾਂ ਕਹਿੰਦੀ ਅੱਜ ਕੱਲ੍ਹ ਕੀ ਹੋ ਗਿਆ ਬੱਚਿਆਂ ਨੂੰ ਦੇਖਦੇ ਵੀ ਨਹੀਂ ਹੈ ਜਨਾਨੀਆਂ 'ਤੇ ਵੀ ਸਿੱਟੀ ਮਾਰ ਮੈਂ ਕਿਹਾ ਮਾਂ ਪਤਾ ਨਹੀਂ ਅੱਜ ਕੱਲ੍ਹ ਨਹੀਂ ਮੈਂ ਨਹੀਂ ਦੱਸਿਆ ਮਾਰ ਖਾਣੀ ਓ ਮਾਈ ਗੋਡ ਅਸੀਂ ਬੜਾ ਕੁਛ ਪਿਚਕਾਰੀਆਂ ਹੁੰਦੀਆਂ ਸੀ ਆਫ ਕੋਰਸ ਪਿਚਕਾਰੀ ਤੇ ਦਿਨ ਵਾਲੇ ਦਿਨ ਹੁੰਦਾ ਸੀ ਨਾ ਲੇਕਿਨ ਬਲੂਨਸ ਇਹ ਖਾਣਾ ਪੀਣਾ ਰੰਗ ਤੁਸੀਂ ਕਦੇ ਕੀਤਾ ਕਿ ਨਹੀਂ ਬਕਟ ਦੇ ਵਿੱਚ ਜਿਹੜੀ ਬਾਲਟੀ ਅਸੀਂ ਬਾਲਟੀ ਕਹਿੰਦੇ ਇੰਡੀਆ 'ਚ ਇੱਥੇ USA 'ਚ ਅਸੀਂ ਬਕਟਸ ਕਹਿ ਦਿੰਦੇ ਹਾਂ ਉਹਦੇ ਵਿੱਚ ਕਲਰ ਮਿਕਸ ਕਰਕੇ ਨਾ ਤੇ ਉਹ ਜਿਹੜਾ ਕੋਈ ਲੰਘਦਾ ਹੁੰਦਾ ਸੀ ਕੋਲੋਂ ਆਉਂਦਾ ਹੁੰਦਾ ਸੀ ਤੇ ਉਹਦੇ 'ਤੇ ਡੰਪ ਕਰਦੇ ਹੁੰਦੇ ਸੀ ਰਾਈਟ ਹੈਵ ਯੂ ਡਨ ਇਟ ਤੇ ਉਹ ਉਹਦਾ ਵੀ ਕਲਰ ਕਾਫੀ ਦੇਰ ਤੱਕ ਰਹਿੰਦਾ ਹੁੰਦਾ ਸੀ ਔਰ ਅੱਛੀ ਗੱਲ ਕੀ ਹੁੰਦੀ ਸੀ ਅਸੀਂ ਸਾਰੇ ਵਾਈਟ ਪਾਉਂਦੇ ਹੁੰਦੇ ਸੀ ਚਮਕਦਾਰ ਜਿਵੇਂ ਅਸੀਂ ਅੱਜ ਪਾਏ ਹੋਏ ਨੇ ਤੇ ਵਾਈਟ ਕੱਪੜੇ ਪਾ ਕੇ ਹੋਲੀ ਜੇ ਖੇਲਣੀ ਹੈ ਨਾ ਤੇ ਫਿਰ ਵਾਈਟ ਕੱਪੜੇ ਹੋਣੇ ਚਾਹੀਦੇ ਨੇ ਕਿਉਂਕਿ ਸਮਹਾਉ ਹਰ ਕਲਰ ਨਜ਼ਰ ਆਉਣਾ ਚਾਹੀਦਾ ਹੈ ਕਿ ਹਰ ਕਲਰ ਦੀ ਇੱਕ ਆਪਣੀ ਪਹਿਚਾਣ ਹੈ ਇੱਕ ਆਪਣੀ ਖੂਬਸੂਰਤੀ ਹੈ ਭਵਾਂ ਕਾਲਾ ਹੈ ਜਾਂ ਭਵਾਂ ਚਿੱਟਾ ਹਰ ਰੰਗ ਦੀ ਆਪਣੀ ਖੂਬਸੂਰਤੀ ਹੈ ਅਤੇ ਉਸ ਕਲਰ ਦੇ ਉੱਤੇ ਵਾਈਟ ਦੇ ਉੱਤੇ ਜਦੋਂ ਨਿਖਰਦੇ ਨੇ ਤਾਂ ਪਤਾ ਚੱਲਦਾ ਕਿ ਕਿੰਨੀ ਕੁ ਤੁਸੀਂ ਹੋਲੀ ਖੇਡ ਖਾਸ ਕਰਕੇ ਬੰਬੇ ਅੱਧੀ ਅੱਧੀ ਬੰਬਈ ਤੇ ਫਿਲਮੀ ਉਹਨਾਂ ਨੇ ਵੀ ਮੈਂ ਦੇਖਿਆ ਉਹਨਾਂ ਨੇ ਵੱਡੇ ਵੱਡੇ ਉਹ ਬਣਾ ਕੇ ਨਾ ਮੈਨੂੰ ਪੌਂਡ ਜੇ ਮੈਨੂੰ ਯਾਦ ਹੈ ਇਹ ਆਰਕੇ ਸਟੂਡੀਓ ਮੇਰਾ ਖਿਆਲ ਰਾਜ ਕਪੂਰ ਜਦੋਂ ਸੀਗੇ ਪੂਰੇ ਪੂਰੇ ਵਿੱਚ ਸੁਣ ਲੈਂਦੇ ਉਹਨਾਂ ਨੂੰ ਇਟਸ ਲਾਈਕ ਅ ਪੂਲ ਜਿੰਨੇ ਐਕਟਰ ਸੀ ਸਾਰੇ ਉੱਥੇ ਜਾਂਦੇ ਸੀਗੇ ਤੇ ਉਹ ਪੂਲ ਜਿਹਾ ਹੁੰਦਾ ਸੀਗਾ ਐਂਡ ਦੇ ਹੈਵ ਟੂ ਡਿਪ ਇਨ ਐਂਡ ਦੈਨ ਮੂਵ ਫਾਰਵਰਡ ਔਰ ਬੜੀ ਸਹੀ ਸਲੀਖੇਦਾਰ ਹੋਲੀ ਜਿਹੜੀ ਉੱਥੇ ਖੇਡੀ ਜਾਂਦੀ ਸੀ ਸੋ ਇਹੀ ਹੈ ਫਿਰ ਅਸੀਂ ਹੋਲੀ ਖੇਡਣਾ ਸਾਡਾ ਸੀਗਾ ਕਿ ਪਹਿਲਾਂ ਅਸੀਂ ਹੋਲੀ ਖੇਡਣੀ ਮੱਲੇ 'ਚ ਆਪਣੇ ਚਾਰ ਬੰਗਲੇ ਫਿਰ ਅਸੀਂ ਵਾਕ ਕਰਕੇ ਜੂ ਬੀਚ ਚਲੇ ਜਾਣਾ ਜਾਂ ਬੱਸਾਂ 'ਚ ਜਾਂ ਰਿਕਸ਼ਿਆਂ 'ਚ ਏਜ ਐਸੀ ਸੀ ਕੁੜੀਆਂ ਜਿਵੇਂ ਜਿਵੇਂ ਤੂੰ ਸੀ ਐਂ ਜੀ ਸਾਰੀ ਕੁੜੀਆਂ ਸਾਡੇ ਨਾਲ ਸੀਗੀਆਂ ਤਦੋਂ ਸਦੋਂ ਸਾਨੂੰ ਇਹ ਹੁੰਦਾ ਸੀਗਾ ਡਰ ਕਿ ਦੂਜਾ ਮੁੰਡਾ ਸਾਡੀ ਕੁੜੀ ਨਾਲ ਛੇੜ ਜਾਵੇ ਅਸੀਂ ਇਸ ਡਰ 'ਚ ਫਿਰਦੇ ਰਹਿੰਦੇ ਸੀਗੇ ਔਰ ਕੁੜੀਆਂ ਨੂੰ ਵੀ ਅਸੀਂ ਜਦੋਂ ਲੈ ਕੇ ਜਾਣਾ ਸੀ ਉਹਨਾਂ ਨੇ ਕਹਿਣਾ ਤੁਸੀਂ ਸਾਡੇ ਨਾਲ ਹੀ ਰਹਿਣਾ ਹੈਗਾ ਇੱਧਰ ਉੱਧਰ ਨਹੀਂ ਹੋਣਾ ਹੈਗਾ ਅਤੇ ਜਿਵੇਂ ਇਸੇ ਚੀਜ਼ ਆਪਾਂ ਨੂੰ ਇੱਕ ਮੈਸੇਜ ਦੇਣਾ ਚਾਹੀਦਾ ਹੈ ਕਿ ਜਦੋਂ ਵੀ ਕੋਈ ਤਿਉਹਾਰ ਹੋਣ ਕੋਈ ਵੀ ਫੈਸਟੀਵਲ ਹੋਵੇ ਜਿੱਥੇ ਕਿ ਅਸੀਂ ਇਕੱਠੇ ਰਲ ਮਿਲ ਕੇ ਬਾਹਰ ਜਾ ਕੇ ਖੇਡਦੇ ਹਾਂ ਅਤੇ ਪਲੀਜ਼ ਉੱਥੇ ਇਹੋ ਜਿਹੀ ਹਰਕਤ ਨਾ ਹੋਵੇ ਤਾਂ ਬਹੁਤ ਹੀ ਅੱਛਾ ਹੋਏ ਉਹਦੇ ਨਾਲ ਮਾਹੌਲ ਜਿਹੜੇ ਕੀ ਕਰਦੇ ਜਿਵੇਂ ਸਾਡੇ ਮੇਰੇ ਪੇਰੈਂਟਸ ਬਹੁਤ ਸਟ੍ਰਿਕਟ ਸੀਗੇ ਮੇਰਾ ਬ੍ਰਦਰ ਜ਼ਿਆਦਾ ਸਟ੍ਰਿਕਟ ਸੀਗਾ ਕਿਉਂਕਿ ਉਹਨੂੰ ਪਤਾ ਸੀਗਾ ਕਿ ਮੇਰੀਆਂ ਭੈਣਾਂ ਬਾਹਰ ਜਾਣਗੀਆਂ ਅਤੇ ਟਰਬਲ ਨਾਲ ਆਏਗੀ ਆਏਗੀ ਸੋ ਉਹ ਬਹੁਤ ਸਟ੍ਰਿਕਟ ਸੀਗਾ ਅਤੇ ਇਸ ਕਰਕੇ ਸਿਰਫ ਔਰ ਸਿਰਫ ਸਾਨੂੰ ਸਾਡੇ ਮੁਹੱਲੇ 'ਚ ਹੀ ਜਾਣਾ ਅਲਾਊਡ ਹੁੰਦਾ ਸੀ ਲੇਕਿਨ ਸਾਡਾ ਜਿਹੜਾ ਦੂਸਰਾ ਹੋਰ ਦੂਸਰੇ ਤੀਸਰੇ ਮੁਹੱਲੇ ਹੁੰਦੇ ਸੀ ਅਤੇ ਉਹਨਾਂ ਦੇ ਉੱਥੇ ਢੋਲ ਵੀ ਵੱਜਦੇ ਹੁੰਦੇ ਸੀ ਸਾਨੂੰ ਹਮੇਸ਼ਾ ਸਾਡੀ ਡਿਜ਼ਾਇਰ ਰਹਿੰਦੇ ਸੀ ਕਿ ਹਾਏ ਦੂਜੇ ਮੁਹੱਲੇ 'ਚ ਕੀ ਹੋ ਰਿਹਾ ਦੂਜੇ ਮੁਹੱਲੇ 'ਚ ਕੀ ਹੋ ਰਿਹਾ ਅਸੀਂ ਹੁੰਦਾ ਸੀ ਨਾ ਕਿ ਜਿਵੇਂ ਸਾਨੂੰ ਪਤਾ ਹੁੰਦਾ ਸੀ ਨਾ ਕਿ ਦੂਜੇ ਮੁਹੱਲੇ ਦੇ ਮੁੰਡੇ ਆ ਗਏ ਨੇ ਅਤੇ ਅਸੀਂ ਆਪਣੇ ਪਹਿਲਾਂ ਹੀ ਕੁੜੀਆਂ ਨੂੰ ਕਹਿ ਦੇਣਾ ਕਿ ਤੁਸੀਂ ਪਿੱਛੇ ਹੋ ਅਸੀਂ ਇਹਨਾਂ ਨੂੰ ਆਪੇ ਰੰਗ ਰੁੰਗ ਲਾ ਲਾਂਗੇ ਸੋ ਜੇ ਅਸੀਂ ਕਿਸੇ ਦੇ ਮੁਹੱਲੇ ਜਾਂਦੇ ਸੀ ਤਾਂ ਉੱਥੇ ਵੀ ਇਹੀ ਰਿਐਕਸ਼ਨ ਹੁੰਦਾ ਸੀਗਾ ਸੋ ਮੈਸੇਜ ਇਹ ਹੈ ਕਿ ਚਲੋ ਅੱਛੀ ਗੱਲ ਹੈ ਵਟ ਐਵਰ ਯੂ ਗਾਇਜ਼ ਡੂ ਲੇਕਿਨ ਲੜਾਈ ਝਗੜਾ ਨਾ ਕਰੋ ਕਿਉਂਕਿ ਆਮ ਤੌਰ 'ਤੇ ਕਈ ਵਾਰੀ ਮੈਂ ਉੱਥੇ ਲੜਾਈ ਝਗੜੇ ਐਸੇ ਦੇਖੇ ਨੇ ਕਿ ਡਾਂਗਾਂ ਸੋਡੇ ਦੀ ਬੋਤਲਾਂ ਹਵਾ 'ਚ ਉੱਡ ਰਹੀਆਂ ਨੇ ਫਿਰ ਉਹਦੇ ਨਾਲ ਕਹਿੰਦੇ ਜਿਹੜੇ ਛੋਟੇ ਬੱਚੇ ਨੇ ਜਾਂ ਜਿਹੜੀਆਂ ਉਹ ਕੁੜੀਆਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਕਰਕੇ ਲੜਾਈ ਹੋਣ ਦੀ ਹੈ ਸਹੀ ਗੱਲ ਹੈ ਸੋ ਇਸ ਚੀਜ਼ ਨੂੰ ਥੋੜ੍ਹਾ ਜਿਹਾ ਅਵੋਇਡ ਕਰੋ ਅਤੇ ਆਪਾਂ ਹੋਲੀ ਨੂੰ ਅੱਗੇ ਲੈਣ ਦੂਜੇ ਚੈਪਟਰ 'ਚ ਲੈ ਕੇ ਜਾਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਬ੍ਰੇਕ ਲੈਂਦੇ ਬ੍ਰੇਕ ਤੋਂ ਬਾਅਦ ਆਉਂਦੇ ਫਿਰ ਦੇਖਦੇ ਕਿ ਕਿਹੜੇ ਰੰਗ 'ਚ ਅਸੀਂ ਜਾਂਦੇ
ਵੈਲਕਮ ਬੈਕ ਤੁਸੀਂ ਦੇਖ ਰਹੇ ਹੋ ਜਸਟ ਚਿਲ ਵਿਦ ਮਿਸਟਰ ਐਂਡ ਮਿਸਿਸ ਗਿੱਲ ਤੇ ਅੱਜ ਦਾ ਟੌਪਿਕ ਜੀ ਅਸੀਂ ਰੱਖਿਆ ਸੀਗਾ ਹੋਲੀ ਤੇ ਹੋਲੀ ਦੇ ਨਾਲ ਅਸੀਂ ਦੱਸ ਦਈਏ ਕਿ ਅਸੀਂ ਕੰਟੀਨਿਊ ਕਰੀਏ ਕਿ ਬੰਬੇ ਦੇ ਉੱਤੇ ਸੀਗੇ ਜਿੱਥੇ ਕੁਲਦੀਪ ਦਾ ਅਸੀਂ ਸੁਣ ਰਹੇ ਸੀਗੇ ਕਿਉਂਕਿ ਮੈਂ ਹੁਣ ਬੰਬੇ ਦਾ ਤੇ ਬੰਬੇ ਦੀ ਗੱਲ ਕਰੂੰਗਾ ਜੀ ਲੇਕਿਨ ਤੂੰ ਸ਼ਹਿਰ ਦਿੱਲੀ ਦੀ ਗੱਲ ਕਰੇਂਗੀ ਆਫਕੋਰਸ ਲੇਕਿਨ ਜੇ ਹੋਰ ਤੁਸੀਂ ਪਿੰਡਾਂ 'ਚ ਜਾਂ ਯੂ ਪੀ ਵਾਲੇ ਪਾਸੇ ਚਲੇ ਜਾਓ ਉੱਥੇ ਤਾਂ ਬਹੁਤ ਖਤਰਨਾਕ ਹੋਲੀ ਖੇਡੀ ਜਾਂਦੀ ਚਿੱਕੜ ਨਾਲ ਉਹੀ ਤਾਂ ਮੈਂ ਦੱਸ ਰਹੀ ਸੀ ਕਿ ਬਹੁਤ ਨੈਸਟੀ ਹੋਲੀ ਪਲੇ ਕਰਦੇ ਆ ਬਹੁਤ ਡਰਟੀ ਮਤਲਬ ਕਿ ਚੱਕ ਚੱਕ ਕੇ ਬੰਦਿਆਂ ਨੂੰ ਗਟਰਾਂ 'ਚ ਸਿੱਟ ਦੇਣਾ ਯਾ ਵੈਲ ਡੋਨਟ ਗੋ ਦੇਅਰ ਆਪਾਂ ਉੱਥੇ ਗੱਲ ਨਹੀਂ ਕਰਾਂਗੇ ਤੇ ਆਪਾਂ ਇਹ ਕਹਾਂਗੇ ਕਿ ਪਲੀਜ਼ ਪਲੇ ਸੇਫ ਹੋਲੀ ਕਿਉਂਕਿ ਹੋਲੀ ਦਾ ਮਤਲਬ ਇਹੀ ਹੈ ਕਿ ਜਾਤ ਪਾਤ ਭੁੱਲ ਕੇ ਕਿ ਤੂੰ ਹਿੰਦੂ ਮੈਂ ਮੁਸਲਮਾਨ ਮੈਂ ਈਸਾਈ ਜਾਂ ਸਿੱਖ ਕਿ ਅਸੀਂ ਇੱਕੋ ਰੰਗ ਦੇ ਵਿੱਚ ਅਸੀਂ ਰੰਗੇ ਜਾਈਏ ਤਾਂ ਪਤਾ ਹੀ ਨਾ ਚੱਲੇ ਕਿ ਕਿਹੜਾ ਸਿੱਖ ਕਿਹੜਾ ਮੁਸਲਮਾਨ ਤੇ ਕਿਹੜਾ ਈਸਾਈ ਹੈ ਨਹੀਂ ਮੈਂ ਤੁਹਾਨੂੰ ਗੱਲ ਸਾਡੇ ਸ਼ਹਿਰ ਦੀ ਗੱਲ ਜਿਹੜੇ ਤੇ ਸਾਡੇ ਨਾਲ ਹੋਲੀ ਖੇਲਦੇ ਸੀਗੇ ਕਈ ਮਜ਼ਹਬ 'ਚ ਹੋਲੀ ਨਹੀਂ ਖੇਲਦੇ ਦੈਟਸ ਫਾਈਨ ਉਹਨਾਂ ਦੀ ਆਪਣੀ ਹੈਗੀ ਅਤੇ ਜੇ ਕੋਈ ਸਾਡੇ ਸਾਹਮਣੇ ਮੈਨੂੰ ਹਲੇ ਵੀ ਯਾਦ ਹੈ ਸਾਡੇ 6ਵੇਂ ਫਲੋਰ 'ਤੇ ਇੱਕ ਬੰਦਾ ਰਹਿੰਦਾ ਸੀ ਰਜ਼ਾਕ ਭਾਈ ਉਹਦੇ ਛੋਟੇ ਭਰਾ ਹੋਲੀ ਖੇਡਦੇ ਸੀ ਲੇਕਿਨ ਉਹ ਨਹੀਂ ਖੇਲਦਾ ਸੀਗਾ ਉਹ ਹੋਲੀ ਵਾਲੇ ਦਿਨ ਵੀ ਉਹਨੇ ਬੰਦੇ ਨੇ ਰੋਜ਼ ਉਹਦਾ ਪਹਿਰਾਵਾ ਹੀ ਹੁੰਦਾ ਸੀ ਚਿੱਟਾ ਪਜਾਮਾ ਚਿੱਟਾ ਉਹ ਕੁੜਤਾ ਜਿਵੇਂ ਮਾਇਆ ਲੱਗੀ ਪਜਾਮੇ ਔਰ ਕੁੜਤੇ ਨੂੰ ਔਰ ਉਹਨੇ ਉਸ ਦਿਨ ਵੀ ਪੂਰੇ ਮਹੱਲੇ 'ਚ ਜਾਣਾ ਲੇਕਿਨ ਕਿਸੇ ਨੇ ਵੀ ਉਹਦੇ 'ਤੇ ਰੰਗ ਨਹੀਂ ਪਾਉਣਾ ਕਿਉਂਕਿ ਉਹ ਸਾਨੂੰ ਪਤਾ ਸੀ ਕਿ ਇਹ ਰਿਲੀਜੀਅਸ ਬੰਦਾ ਹੈ ਇਹਨੂੰ ਅੱਛਾ ਨਹੀਂ ਲੱਗਦਾ ਲੇਕਿਨ ਉਹਦੇ ਜਿੰਨੇ ਛੋਟੇ ਭਰਾ ਨੇ ਜਿਹੜੇ ਖੇਡਦੇ ਸੀਗੇ ਉਹ ਸਾਡੇ ਨਾਲ ਪੂਰਾ ਖੇਡਦੇ ਸੀ ਸੋ ਇੱਕ ਚੱਕਰ ਇਹ ਵੀ ਹੈ ਕਿ ਜਿਹੜਾ ਆਪਾਂ ਇੱਥੇ ਵੀ ਹੋਲੀ ਖੇਲਾਂਗੇ ਰਾਈਟ ਅਮੈਰੀਕਾ 'ਚ ਤਾਂ ਹੋਲੀ ਸੱਚੀ ਦੱਸਾਂ ਹੋਲੀ ਦੇ ਪਿੱਛੇ ਚਲੀ ਗਈ ਹੈ ਆਹ ਸਾਡਾ ਵੀਕਐਂਡ 'ਤੇ ਆ ਕੇ ਸ਼ੋਅ ਹੋਇਆ ਹੋਲੀ ਦੇ ਇੱਥੇ ਹੋਲੀ ਦੇ ਮੇਲੇ ਦੇ ਤਿੰਨ ਤਿੰਨ ਚਾਰ ਚਾਰ ਮਹੀਨੇ ਬਾਅਦ ਜਾ ਕੇ ਵੀ ਹੁੰਦੇ ਰਹਿੰਦੇ ਨੇ ਕਿਉਂਕਿ ਵੈਦਰ ਦੇ ਹਿਸਾਬ ਨਾਲ ਕਿਉਂਕਿ ਇੰਨੀ ਠੰਡ ਹੁੰਦੀ ਹੈ ਜਾਂ ਕਈ ਵਾਰ ਇੰਨਾ ਬਿਜ਼ੀ ਸਕੈਜੂਲਸ ਹੁੰਦੇ ਨੇ ਸਾਰਿਆਂ ਦੇ ਕਿ ਉਹ ਡੇਟ ਹੀ ਨਹੀਂ ਮਿਲਦੀਆਂ ਅਤੇ ਹੋਲੀ ਨੂੰ ਅਸੀਂ ਲੌਂਗ ਪਾ ਦਿੰਦੇ ਹਾਂ ਕਿ ਇੱਕ ਹਫ਼ਤਾ ਨਹੀਂ ਦੋ ਹਫ਼ਤਾ ਨਹੀਂ ਤਿੰਨ ਹਫ਼ਤਿਆਂ ਤੱਕ ਜਾਂ ਜਿਵੇਂ ਕੁਲਦੀਪ ਨੇ ਕਿਹਾ ਕਿ ਤਿੰਨ ਤਿੰਨ ਮਹੀਨੇ ਬਾਅਦ ਵੀ ਹੋਲੀ ਚੱਲਦੀ ਰਹਿੰਦੀ ਹੈ ਅਤੇ ਲਓ ਜੀ ਹੋਲੀ ਦੀ ਗੱਲ ਚੱਲੀਏ ਤਾਂ ਹੋਲੀ ਦੇ ਮੈਂ ਦੱਸ ਦੇਵਾਂ ਕਿ ਇਹਨੂੰ ਹਿੰਦੂ ਅਤੇ ਬਹੁਤ ਰਿਲੀਜੀਅਸ ਪਰਪਸ ਨਾਲ ਮੰਨਦੇ ਨੇ ਇਹਨੂੰ ਹੋਲੀਕਾ ਦਹਿਨ ਵੀ ਕਰਦੇ ਨੇ ਦਹਿਨ ਮਤਲਬ ਹੁੰਦਾ ਕਿ ਅੱਗ ਲਗਾ ਕੇ ਪੂਜਾ ਕਰਦੇ ਨੇ ਅੱਗ ਦਾ ਮਤਲਬ ਇਹ ਹੁੰਦਾ ਜੀ ਆਪਣੀ ਹਰ ਚੀਜ਼ ਸਵਾਹ ਕਰ ਦੇਣੀ ਔਰ ਹੋਲੀ ਨੂੰ ਕਹਿੰਦੇ ਨੇ ਕਿ ਆਪਣੇ ਦੁਸ਼ਮਣਾਂ ਨੂੰ ਵੀ ਭੁੱਲ ਕੇ ਉਹਨਾਂ ਨੂੰ ਗਲੇ ਲਗਾਓ ਔਰ ਸਾਰਾ ਕੁਛ ਜੋ ਪਿੱਛੇ ਹੋ ਗਿਆ ਉਹਨੂੰ ਅੱਗ ਦਾ ਮਤਲਬ ਇਹ ਹੁੰਦਾ ਸੀ ਕਿ ਸਵਾਹ ਕਰ ਦਿਉ ਭਾਵਾਂ ਉਹ ਗੁੱਸਾ ਹੈਗਾ ਐਂਗਰ ਹੈਗਾ ਦੁਸ਼ਮਣੀ ਹੈਗੀ ਹੈ ਜੋ ਵੀ ਚੀਜ਼ ਉਹਨੂੰ ਸਵਾਹ ਕਰ ਦਿਉ ਅਤੇ ਇਹ ਕਰਦੇ ਕਰਦੇ ਅਤੇ ਉਸ ਤੋਂ ਬਾਅਦ ਫਿਰ ਅਗਲਾ ਜਿਹੜਾ ਆਉਂਦਾ ਸੀ ਇੱਕ ਦਿਨ ਪਹਿਲਾਂ ਮਤਲਬ ਹੋਲੀ ਤੋਂ ਇੱਕ ਦਿਨ ਪਹਿਲਾਂ ਮਨਾਈ ਜਾਂਦੀ ਸੀ ਉਹ ਹੋਲੀਕਾ ਦਹਿਨ ਕਹਿੰਦੇ ਨੇ ਜਿਹਨੂੰ ਆਈ ਹੋਪ ਆਈ ਐਮ ਰਾਈਟ ਕਿਉਂਕਿ ਮੈਨੂੰ ਚਾਈਲਡਹੁੱਡ ਦੀ ਮੈਮਰੀ ਯਾਦ ਨਹੀਂ ਵੈਸੇ ਤਾਂ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਸਾਡੇ ਸਿੱਖਾਂ 'ਚ ਇਹਦਾ ਰਿਲੀਜੀਅਸ ਪਰਪਸ 'ਤੇ ਇਹਨੂੰ ਅਸੀਂ ਨਹੀਂ ਕਹਾਂਗੇ ਕਿ ਇਹਨੂੰ ਹੋਲੀ ਮਨਾਉਂਦੇ ਨੇ ਲੇਕਿਨ ਹਾਂ ਇਹਦੇ ਨਾਲ ਸਿਮਿਲਰ ਇਸ ਵਰਗਾ ਸਿਮਿਲਰ ਹੀ ਸਾਡਾ ਫੈਸਟੀਵਲ ਅਸੀਂ ਕਹਿ ਸਕਦੇ ਹੈਗੇ ਹਾਂ ਹੋਲਾ ਮਹੱਲਾ ਹੋਲਾ ਮਹੱਲਾ ਕਹੀਦਾ ਇਹ ਯੂਜਲੀ ਹੋਲੀ ਤੋਂ ਦੂਜੇ ਦਿਨ ਐਕਚੁਲੀ ਕੁਲਦੀਪ ਡਿਪੈਂਡ ਕਰਦਾ ਇਹ 17th ਮਾਰਚ 17th ਨਾਨਕ ਸਰੀ ਜਿਹੜਾ ਕੈਲੰਡਰ ਹੈਗਾ ਉਹਦੇ ਹਿਸਾਬ ਨਾਲ ਮਨਾਈ ਜਾਂਦੀ ਹੈ ਔਰ ਇਹ ਐਕਚੁਲੀ ਤਿੰਨ ਦਿਨ ਰਹਿੰਦਾ ਇਹ ਫੈਸਟੀਵਲ ਅਨੰਦਪੁਰ ਸਾਹਿਬ 'ਚ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਪ੍ਰਥਾ ਸ਼ੁਰੂ ਕੀਤੀ ਕਿ ਸਾਨੂੰ ਵੀ ਬਾਹਰ ਨਿਕਲ ਕੇ ਇਸ ਤਰ੍ਹਾਂ ਦਾ ਜਿਵੇਂ ਉਹਨਾਂ ਨੇ ਮਾਹੌਲ ਵੇਖਿਆ ਕਿ ਇੰਨੀ ਦੁਨੀਆ ਨਿਕਲਦੀ ਹੈ ਬਾਹਰ ਅਤੇ ਇਹ ਬੈਸਟ ਟਾਈਮ ਹੈਗਾ ਜਦੋਂ ਅਸੀਂ ਆਪਣੇ ਕਲਚਰ ਨੂੰ ਪ੍ਰੀਚ ਕਰ ਸਕਦੇ ਆਪਣੇ ਕਲਚਰ ਬਾਰੇ ਦੱਸ ਸਕਦੇ ਹਾਂ ਖੁੱਲ੍ਹ ਕੇ ਵੈਸੇ ਥੋੜ੍ਹਾ ਜਿਹਾ ਦੱਸਾਂ ਮੈਂ ਕੋਈ ਇੱਥੇ ਹਿਸਟੋਰੀਅਨ ਜਾਂ ਗਿਆਨ ਰਿਲੀਜੀਅਸ 'ਤੇ ਕੋਈ ਮੈਂ ਲੈਕਚਰ ਨਹੀਂ ਦੇਣ ਬੈਠਾ ਲੇਕਿਨ ਤਦੋਂ ਜਿਹੜੇ ਸਾਡੇ ਵਾਰੀਅਰ ਸੀਗੇ ਤਦੋਂ ਦੋ ਟੀਮਾਂ ਬਣੀਆਂ ਸੀਗੀਆਂ ਇੱਕ ਅਟੈਕਰ ਔਰ ਇੱਕ ਦੂਜੇ ਪਾਸੇ ਜਿਹੜਾ ਉਹਨਾਂ ਨੂੰ ਸਰਵਾਈਵਰ ਜਿਵੇਂ ਹੁੰਦਾ ਸੋ ਇਹ ਦੋਵੇਂ ਪਾਰਟੀਆਂ ਆਪਸ 'ਚ ਤਦੋਂ ਨਕਲੀ ਲੱਕੜਾਂ ਦੀ ਤਲਵਾਰਾਂ ਵਗੈਰਾ ਬਣਾ ਕੇ ਆਪਸ 'ਚ ਪ੍ਰੈਕਟਿਸ ਕਰਦੇ ਸੀਗੇ ਸੋ ਇਹ ਬੜੀ ਉਹਨਾਂ ਨੂੰ ਕਹਿੰਦੇ ਆਪਾਂ ਗੱਤਕਾ ਕਹਿ ਦਿੰਦੇ ਆ ਜਾਂ ਸਾਡਾ ਜਿਹੜਾ ਸਿੱਖਾਂ ਦਾ ਮਾਰਸ਼ਲ ਆਰਟ ਹੈ ਜਿਹੜਾ ਉਹਦੀ ਪ੍ਰੈਕਟਿਸ ਕਰਦੇ ਹੁੰਦੇ ਸੀ ਬੇਸਿਕਲੀ ਸੋ ਇਹ ਤਿੰਨ ਦਿਨ ਉਹ ਇਸੇ ਲਈ ਰੱਖਦੇ ਸੀਗੇ ਕਿ ਸਾਲ ਦੀ ਪੂਰੀ ਟ੍ਰੇਨਿੰਗ ਕਰਨ ਤੋਂ ਬਾਅਦ ਇਹ ਆ ਕੇ ਉੱਥੇ ਪਤਾ ਲੱਗਦਾ ਸੀ ਕਿ ਵੇਅਰ ਡੂ ਵੀ ਸਟੈਂਡ ਜਿਵੇਂ ਸਾਲ ਬਾਅਦ ਇਗਜ਼ਾਮ ਦੇਈਦਾ ਆ ਕੇ ਕਿ ਬਈ ਹੁਣ ਆਪਾਂ 11ਵੀਂ ਪਾਸ ਕਰਕੇ 12ਵੀਂ 'ਚ ਜਾਣਾ ਐਂ ਜੀ ਆਪਣੀ ਮਾਰਸ਼ਲ ਆਰਟ ਔਰ ਇਹ ਜਿਵੇਂ ਛੱਤਰੀ ਹੈ ਕਹਿ ਲਓ ਇਹ ਇਹਨੂੰ ਪ੍ਰੈਕਟਿਸ ਕਰਦੇ ਸੀ ਦੈਟਸ ਵਾਈ ਇਟ ਵਾਸ ਫੇਮਸ ਫੋਰ ਲੇਕਿਨ ਆਉਂਦਾ ਹੋਲੀ ਦੇ ਆਸ ਪਾਸ ਔਰ ਹੁਣ ਇਹਨੂੰ ਅੱਜ ਕੱਲ੍ਹ ਅਤੇ ਕਲਰ ਦੇ ਨਾਲ ਵੀ ਮਨਾਉਣ ਲੱਗ ਪਏ ਵਿਚ ਇਜ਼ ਨਥਿੰਗ ਰੋਂਗ ਵਿਚ ਇਜ਼ ਆਈ ਲਵ ਇਟ ਕਿਉਂਕਿ ਇਹਦੇ ਨਾਲ ਅਸੀਂ ਜਿਹੜੀ ਸਾਡੀ ਆਉਣ ਵਾਲੀ ਪਨੀਰੀ ਆ ਉਹਨਾਂ ਨੂੰ ਜੋੜ ਕੇ ਰੱਖਦੇ ਹਾਂ ਕਿਉਂਕਿ ਉਹਨਾਂ ਨੂੰ ਕੁਛ ਐਸਾ ਚਾਹੀਦਾ ਹੁੰਦਾ ਜਿਹੜਾ ਕਿ ਉਹਨਾਂ ਨੂੰ ਭਾਵੇ ਜਿਹੜਾ ਉਹਨਾਂ ਨੂੰ ਅੱਛਾ ਲੱਗੇ ਹੁਣ ਅੱਜ ਕੱਲ੍ਹ ਇਹ ਕਲਰਸ ਦਾ ਬਹੁਤ ਯੂਜ਼ ਮੈਂ ਵੇਖਿਆ ਹੈਗਾ ਜਦੋਂ ਅਸੀਂ ਹੋਲਾ ਮਹੱਲਾ ਵੇਖਦੇ ਹਾਂ ਮੈਂ ਪਿੱਛੇ ਜਿਹੇ ਇੰਟਰਨੈਟ 'ਤੇ ਵੇਖ ਰਹੀ ਸੀ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਅਨੰਦਪੁਰ ਸਾਹਿਬ ਦੇ ਵਿੱਚ ਤਿੰਨ ਦਿਨਾਂ ਦਾ ਇਹ ਹੁੰਦਾ
ਹੈ ਸੈਲੀਬ੍ਰੇਸ਼ਨ, ਦੁਨੀਆ ਬਹੁਤ ਦੂਰੋਂ ਦੂਰੋਂ ਜਾਂਦੀ ਹੈ, ਤਿੰਨੋਂ ਦਿਨੋਂ ਉੱਥੇ ਕੀਰਤਨ ਕੀਰਤਨ ਦਰਬਾਰ ਵੀ ਚੱਲਦੇ ਨੇ। ਸੋ ਰਿਲੀਜੀਅਸ ਪਰਪਸ ਵੱਲੋਂ ਵੀ ਇਹ ਬੜਾ ਉੱਥੇ ਕੰਮ ਕਰਦਾ ਤੁਹਾਨੂੰ, ਕਿਉਂਕਿ ਉੱਥੇ ਬੜੇ ਕੀਰਤਨ ਦਰਬਾਰ ਹੁੰਦੇ ਨੇ, ਤਰ੍ਹਾਂ ਤਰ੍ਹਾਂ ਦੇ ਰਾਗੀ ਜੱਥੇ ਆਉਂਦੇ ਨੇ ਜਿਹੜੇ ਕਿ ਬੜੇ ਤਿਆਰ ਨੇ ਕਲਾਸੀਕਲ ਸਿੰਗਿੰਗ ਦੇ ਵਿੱਚ। ਔਰ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਆਹ ਨਜ਼ਾਰਾ ਵੇਖਣ ਨੂੰ ਮਿਲਦਾ ਹੈ, ਗੱਤਕਾ ਤਲਵਾਰਬਾਜ਼ੀ ਜਾਂ ਜੋ ਜੋ ਇਹਨਾਂ ਨੇ ਸਾਰੀ ਜਿਹੜੀ ਚੀਜ਼ਾਂ ਇਹਨਾਂ ਨੇ ਸਿਖਾਉਂਦੇ ਨੇ ਇਹਨਾਂ ਨੂੰ, ਇਹਦਾ ਕੋਈ ਕੋਈ ਨਾਮ ਵੀ ਹੈਗਾ ਉਹਨੂੰ ਕਹਿੰਦੇ ਨੇ, ਜਿਹੜਾ ਕਿ ਇਹ ਫੋਰਮ ਨੂੰ ਸਾਡੀ ਨੂੰ ਕੀ ਕਹਿੰਦੇ ਨੇ, ਮੈਨੂੰ ਤਾਂ ਦਿਮਾਗ 'ਚੋਂ ਨਿਕਲਿਆ ਹੋਇਆ, ਲੇਕਿਨ ਅਫਕੋਰਸ ਕਿ ਕਿਉਂਕਿ ਮੈਨੂੰ ਪਤਾ ਮੇਰੇ ਬੇਟੇ ਨੂੰ ਗੱਤਕੇ ਦਾ ਬਹੁਤ ਸ਼ੌਂਕ ਸੀਗਾ ਬਚਪਨ 'ਚ, ਜਦੋਂ ਵੇਖਦਾ ਸੀਗਾ ਨਿਹੰਗ ਸਿੰਘਾਂ ਨੂੰ ਵੇਖਦਾ ਸੀਗਾ, ਉੱਥੇ ਨਿਹੰਗ ਸਿੰਘ ਬਹੁਤ ਹੁੰਦੇ ਨੇ, ਪੱਗਾਂ ਦੀ ਵੀ ਉੱਥੇ ਕੰਪੀਟੀਸ਼ਨ ਹੁੰਦੀ ਹੈ ਜੀ ਅਨੰਦਪੁਰ ਸਾਹਿਬ। ਮੈਂ ਪਿੱਛੇ ਜੇ ਯੂਟਿਊਬ 'ਤੇ ਵੀਡੀਓ ਵੇਖੀ ਸੀ ਕਿ ਪਤਾ ਨਹੀਂ 20-20 ਪਾਊਂਡ ਦੀ ਕਿਲੋ ਦੀ ਉਹਨਾਂ ਨੇ ਪੱਗ ਬੰਨ੍ਹੀ ਹੁੰਦੀ ਹੈ ਨਿਹੰਗ ਸਿੰਘਾਂ ਨੇ ਉਸ ਦਿਨ ਵਾਸਤੇ। ਔਰ ਕਲਰ ਦਾ ਜਿਸ ਤਰ੍ਹਾਂ ਮੈਂ ਦੱਸਿਆ ਕਿ ਕਲਰ ਫਿਰ ਬਾਅਦ 'ਚੋਂ ਐਡ ਔਨ ਹੋਇਆ, ਇਹ ਸਾਡੇ ਰਿਲੀਜੀਅਸ ਦੇ ਵਿੱਚ, ਸਾਡੇ ਰਿਲੀਜਨ ਦੇ ਵਿੱਚ ਇਹ ਨਹੀਂ ਸੀਗਾ ਪਹਿਲਾਂ, ਲੇਕਿਨ ਇਹਨੂੰ ਬਾਅਦ 'ਚੋਂ ਐਡ ਔਨ ਕੀਤਾ, ਵਿਚ ਇਜ਼ ਨਥਿੰਗ ਰੋਂਗ, ਆਈ ਥਿੰਕ ਆਈ ਲਵ ਇਟ। ਔਰ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੈ, ਕਿਉਂਕਿ ਕੋਈ ਵੀ ਚੀਜ਼ ਜਦੋਂ ਨਵੀਂ ਆਉਂਦੀ ਹੈ ਤਾਂ ਆਈ ਥਿੰਕ ਸਾਨੂੰ ਉਹ ਅਡੋਪਟ ਕਰਨੀ ਚਾਹੀਦੀ ਹੈ, ਅਗਰ ਉਹ 'ਚ ਕੁਛ ਅੱਛਾਈ ਹੈ, ਅਗਰ ਉਹ 'ਚ ਕੁਛ ਬੁਰਾਈ ਨਹੀਂ ਹੈ। ਇਹ ਗੱਲ ਬੜੀ ਅੱਛੀ ਪੁਆਇੰਟ ਕਹੀ, ਅਗਰ ਕਿਸੇ ਚੀਜ਼ 'ਚ ਅੱਛਾਈ ਹੈ ਔਰ ਉਹ ਚੀਜ਼ ਤੁਹਾਡਾ ਬੁਰਾ ਨਹੀਂ ਕਰਦੀ, ਤਾਂ ਫਿਰ ਉਹਨੂੰ ਅਡੋਪਟ ਕਰਨਾ ਜਾਂ ਉਹਦੇ ਨਾਲ ਕਿਵੇਂ ਚੱਲਣਾ, ਇਹ ਤੁਹਾਡੀ ਆਪਣੀ ਸੋਚ ਹੈ। ਇਹ ਤੁਸੀਂ ਆਪ ਜੇ ਤੁਹਾਨੂੰ ਠੀਕ ਲੱਗਦਾ, ਤੁਹਾਡੇ ਮਨ ਨੂੰ ਜਾਂ ਤੁਹਾਡੀ ਸੋਚ ਨੂੰ ਇਹ ਠੀਕ ਲੱਗਦਾ, ਤਾਂ ਯੈਸ, ਗੋ ਆਨ, ਮੂਵ ਫੋਰਵਰਡ, ਹੈਵ ਫਨ, ਇੰਜੋਏ ਲਾਈਫ। ਜਿਹੜਾ ਉਹ ਇੰਜੋਏ ਹੈ, ਇਹ ਰੰਗਾਰਗੀ ਲਾਈਫ ਹੈ, ਐਵਰੀ ਡੇ ਤੁਹਾਡੀ ਜ਼ਿੰਦਗੀ 'ਚ ਰੰਗ ਜਿਵੇਂ ਚੇਂਜ ਹੁੰਦੇ ਨੇ, ਤੁਹਾਡੇ ਮੂਡ ਸਵਿੰਗ ਹੋ ਜਾਂਦੇ ਨੇ। ਆਈ ਮੀਨ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਅੱਜ ਤੁਸੀਂ ਕੀ ਕਰਨ ਲੱਗੇ ਹੋ, ਅਤੇ ਰੰਗ ਵੀ ਉਸ ਹਿਸਾਬ ਦੇ ਨੇ ਕਿ ਤੁਸੀਂ ਪੀਲਾ ਰੰਗ ਐਵਰੀ ਡੇ ਨਹੀਂ ਪਾ ਸਕਦੇ, ਔਰੇਂਜ ਰੰਗ ਐਵਰੀ ਡੇ ਨਹੀਂ ਪਾ ਸਕਦੇ। ਜਿੰਨੇ ਰੰਗ ਨੇ ਤੁਹਾਨੂੰ ਖੁਸ਼ ਰੱਖਦੇ ਨੇ, ਐਂਡ ਜ਼ਿੰਦਗੀ ਨੂੰ ਵੀ ਤੁਸੀਂ ਆਪਣੇ ਖੁਸ਼ ਰੱਖਣਾ, ਆਲੇ ਦੁਆਲੇ ਮਾਹੌਲ ਚੰਗਾ ਰੱਖਣਾ, ਰੰਗਾਂ ਨਾਲ ਖੇਡਦੇ ਰਹਿਣਾ, ਗਾਉਂਦੇ ਰਹਿਣਾ, ਨੱਚਦੇ ਰਹਿਣਾ, ਵਸਦੇ ਰਹਿਣਾ। ਜੀ ਹਾਂ, ਔਰ ਜਾਂਦੇ ਜਾਂਦੇ ਅਸੀਂ ਇਹ ਦੱਸਦੇ ਜਾਈਏ ਕਿ ਕੁਲਦੀਪ ਨੂੰ ਕਿਹੜਾ, ਮੈਨੂੰ ਪਤਾ ਕਿ ਸਲਮਾਨ ਖਾਨ ਦਾ, ਤਾਂ ਇਹਨਾਂ ਨੇ ਮੈਨੂੰ ਗਾਣਾ ਸੁਣਾ ਹੀ ਦਿੱਤਾ ਮੇਰੇ ਰੰਗ ਮੇ, ਜਿਹੜਾ ਕਿ ਹੋਲੀ ਦਾ ਗਾਣਾ ਬਿਲਕੁਲ ਹੀ ਨਹੀਂ ਸੀਗਾ। ਅਸਲ 'ਚ ਹੋਲੀ ਪੁੱਛਣੇ ਆ ਫਿਲਮਾਂ ਦੇਖ ਦੇਖ ਕੇ ਵੀ ਅਸੀਂ, ਤੁਹਾਡਾ ਫੇਵਰਿਟ ਸੌਂਗ ਅੱਜ ਤੱਕ ਦਾ ਕੀ ਰਿਹਾ ਹੋਲੀ ਦਾ? ਮੇਰਾ ਤੇ ਅੱਜ ਤੱਕ ਦਾ ਫੇਵਰਿਟ ਉਹੀ ਆ, ਹੋਲੀ ਕਬ ਹੈ ਹੋਲੀ, ਸ਼ੋਲੇ ਮੂਵੀ ਦਾ ਡਾਇਲੋਗ ਹੈਗਾ, ਬਰਸੇ ਭੀਗੇ ਚੁਨਰ ਵਾਲੀ ਰੰਗ ਬਰਸੇ। ਮੇਰਾ ਤੇ ਉਹ ਹੈ ਜਿਹੜਾ ਧਰਮਿੰਦਰ ਔਰ ਅਮਿਤਾਭ ਬੱਚਨ ਦਾ ਗਾਣਾ ਹੈ। ਚਲੋ ਅੱਛੀ ਗੱਲ ਹੈ, ਕਿਉਂਕਿ ਜਦੋਂ ਵੀ ਹੋਲੀ ਉਹ ਸ਼ੋਲੇ ਮੂਵੀ ਰਿਲੇਟ ਹੋ ਜਾਂਦੀ ਹੈ, ਸੋ ਮੇਰੇ ਲਈ ਅੱਜ ਤੱਕ ਆਲ ਟਾਈਮ ਫੇਵਰੇਟ ਹੋਈ ਹੈ। ਅਤੇ ਮੇਰੇ ਵਾਸਤੇ ਹੈਗਾ ਜੀ ਅਮਿਤਾਭ ਬੱਚਨ ਦੀ ਹੋਲੀ, ਜਿਹੜਾ ਉਹਨਾਂ ਦਾ ਸੌਂਗ ਹੈਗਾ। ਸੋ ਇਸੇ ਤਰੀਕੇ ਨਾਲ ਤੁਹਾਡਾ ਵੀ ਕੋਈ ਫੇਵਰੇਟ ਸੌਂਗ ਹੋਏਗਾ, ਅਤੇ ਨੈਕਸਟ ਹਫ਼ਤੇ ਤੁਹਾਨੂੰ ਫਿਰ ਮੁਲਾਕਾਤ ਕਰਾਂਗੇ। ਦੱਸਣਾ ਕਿ ਤੁਹਾਡਾ ਫੇਵਰੇਟ ਟੋਪਿਕ ਕੀ ਹੈ, ਅਸੀਂ ਕਿਹੜੇ ਟੋਪਿਕ 'ਤੇ ਗੱਲ ਕਰੀਏ, ਜਾਂ ਕਿ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਸਾਡੇ ਨਾਲ ਕਾਲ 'ਤੇ ਆਉਣਾ ਚਾਹੋਗੇ, ਤਾਂ ਡੈਫੀਨੇਟਲੀ ਆ ਸਕਦੇ ਹੋ। ਕੁਲਦੀਪ ਕੁਛ ਕਹਿਣਾ ਚਾਹੁੰਦੇ ਨੇ? ਆਪਣਾ ਜਿਹੜਾ ਤੁਹਾਡਾ ਫੇਵਰੇਟ ਰੰਗ ਹੈ ਔਰ ਜਿਹੜਾ ਤੁਹਾਡਾ ਫੇਵਰੇਟ ਸਾਥੀ ਹੈ ਨਾ, ਉਹਨੂੰ ਇੱਕ ਵਾਰੀ ਉਸ ਰੰਗ ਦਾ ਟਿੱਕਾ ਜ਼ਰੂਰ ਲਾ ਦੇਣਾ ਉਸ ਦਿਨ। ਉਸ ਤੋਂ ਬਾਅਦ ਜੇ ਤੁਹਾਨੂੰ ਇਹ ਰੰਗ ਲਾਉਣ ਦੇ ਵੀ ਤਾਂ ਲਾਉਣਾ, ਲੇਕਿਨ ਰੰਗ ਨਾਲ ਇੰਜੋਏ ਜ਼ਰੂਰ ਕਰਨਾ, ਕਿਉਂਕਿ ਇਹ ਰੰਗ ਬਹੁਤ ਜ਼ਰੂਰੀ ਨੇ ਸਾਡੀ ਜ਼ਿੰਦਗੀ 'ਚ। ਅਤੇ ਰੰਗਾਂ ਨੂੰ ਇੱਥੇ ਹੀ ਆਪਾਂ ਰੰਗਾ ਰੰਗ ਪ੍ਰੋਗਰਾਮ ਨੂੰ ਛੱਡ ਦਿਓ, ਅਸੀਂ ਕਹੀਏ ਕਿ ਆਪਸ 'ਚ ਕਿ ਹੁਣ ਅਸੀਂ ਸਤਿ ਸ਼੍ਰੀ ਅਕਾਲ ਬੁਲਾਈਏ, ਕੀ ਕਰੀਏ? ਸਤਿ ਸ਼੍ਰੀ ਅਕਾਲ ਬੁਲਾਈਏ, ਬਿਲਕੁਲ ਹਾਂ, ਸਤਿ ਸ਼੍ਰੀ ਅਕਾਲ ਬੁਲਾਈਏ, ਲੇਕਿਨ ਇੱਕ ਛੋਟੇ ਜਿਹੇ ਸ਼ਗੁਨ ਦੇ ਨਾਲ। ਲਓ ਜੀ, ਆ ਲਓ ਜੀ, ਫਿਰ ਆਪਾਂ ਵੀ ਸ਼ਗੁਨ ਲਾ ਹੀ ਦਿੰਦੇ ਹਾਂ। ਇਹ ਆ ਜਾਓ, ਲਓ ਜੀ, ਹੈਪੀ ਹੋਲੀ ਗਾਇਜ਼, ਸਤਿ ਸ਼੍ਰੀ ਅਕਾਲ।